हाँ जी वेलकम जी, आप सब का पंजाबी मीठी चैनल के उत्ते सब वीर भैनों का बजुर्गों का बहुत बहुत स्वागत है जी। लैके हाजिर हैं तुहाडे वास्ते अज्ज दी नवीं अपडेट्स। गल करांगे 16 दिसंबर की, देखते हैं अज्ज दी कुछ नवीं ताज़ियां अपडेट्स। वीडियो में शुरू तो लैके अंत तक पूरी सुनियो, जिस में तुहानूं सारियां टैलेंट खबरें अज्ज दी पता लग जाएंगी। सब तो पहले गल करते हैं जी अज्ज दे नवें केसिस की, इस तों बाद चलांगे आपां होर अगलियां अपडेट्स के वल। अज्ज इटली दे विच जिहड़ी केसिस की गिनती है हुण तक की सब तो ज़्यादा गिनती है, अज्ज 26,109 जिहड़ा केस आ नवां आया। जेकर गल करिए मरण वाले की तो अज 123 लोगों की मौत भी हुई है। इस तो अलावा अज 7,18,281 तंपोनी जड़े है ये भी किए गए हैं। इस तो बाद गल करते हैं अगली अपडेट की। फिलहाल जी इमीग्रेशन की अपडेट अज कोई नहीं हैगी नवी, तो इस तो पहले तुम दस दिए कल असं एक अपडेट दिती सी इमीग्रेशन की, तो अपने काफ़ी ने सूँ कमेंट आते होंगे जो अपने वीर पुछते होंगे पर इमीग्रेशन की अपडेट नहीं दिती। अपडेट भी असं दे दी है, प्रॉब्लम यह है भी तुम्हें चैनल जरा ज्यादा सबसक्राइब नहीं किया, जो फिर बैल आइकन जो नहीं दबिया, जिद करके तो नोटिफिकेशन जी नहीं आती। जिदा कि असं हम कल की वीडियो जी इमीग्रेशन की अपडेट दिती है, तो मैंने फिर भी अपनी पुरानी वीडियोस तो थले कई बार कमेंट कर जी परसों की होंगी जो उस तो पहला की भी भाजी इमीग्रेशन की अपडेट तुम नहीं दे रहे, सो उसमें सबसक्राइब जरा जरूर करना अपना चैनल ते सामने जी वीडियो आनी है। तो बाकी इस तो अलावा भीरो जी इमीग्रेशन की दस्या कल वीडियो के आप एक जनवरी तो आपको जी पता लग जानी कलिकड़े किदन का आ, जनवरी किसी भी दिन हो सकता है। पहले हफ्ते की गल इन्होंने की है, पहले हफ्ते या दूजे हफ्ते, उम्मीद है भी जोड़ा पहला हफ्ता हम जनवरी का उस वक्त सारा कुछ बंद हों, क्योंकि 7 जनवरी तो बाद ही जी चीज़ें इतने ओपन होंगे, क्योंकि हूँ जोड़े दिसंबर के होलीडेज स्टार्ट हो जाए जानिया क्रिसमस दया 24 दिसंबर तो तकरीबन जो ऑफिस वगैरह सारे बंद होंगे, कमूने बंद होंगे है, तो जनवरी 7 तक जी बंद रेंदे काफ़ी इलाकों के, उस तो बाद फिर ओपन हो जाते हैं। सो जरा जनवरी का सैकेंड वीक है वो ही इनफॉर्मेशन जी आप मिल जानी है कलिकड़े की। इस तो बाद जो नवी इनफॉर्मेशन आएगी तो आप दस देवे, तो चैनल सबसक्राइब जरा करके रखो। इस तो बाद हम वाते हैं अगे नवी अपडेट्स के वल। एक जी अब वड्डी अपडेट आ रही हैगी है यूके तो फ्रांस तो। पहले गल करिए यूके की, यूके दे विच अज जिहड़े केसिस की गिनती है वो काफ़ी ज़्यादा आ। यूके दे विच पिछले 24 घंटे 88,000 जिहड़ा नवा केस आया, तो जिहड़े ये जिहड़ा काफ़ी ज़्यादा आ। तो फ्रांस ने जिहड़ा इहदे उत्ते एक्शन लिया है, अज फ्रांस ने अपने जिहड़े बॉर्डरस आ वो बंद कर दते आ यूके दे वास्ते। तो जिहड़ी नवीं इनफॉर्मेशन आई है जिहड़े बॉर्डर आ जी ये सब तो बंद कर दते जाने, जाने कि परसों तो जिहड़े बॉर्डरस आ फ्रांस ने अपने बंद कर लेने आ। बॉर्डर बंद करन दा मतलब यह है भी जिहड़े बंदे फ्रांस दे आ जां जिहनां दा घर फ्रांस दे विच आ उही बंदे अपने टैरिटरी दे विच वापस आ सकदे आ, जां फिर जिहड़े यूके दे लोग आ जिन्हां दा घर फ्रांस दे विच आ उही बंदे सिर्फ अपने एंट्री लै सकदे आ फ्रांस दे विच। इस तों अलावा होर कोई भी टूरिस्ट जिहड़ा बंदा आ वो फ्रांस दे विच एंट्री नहीं लै सकदा। फ्रांस ने अपने बॉर्डर यूके दे वास्ते बंद कर दिते आ, ते वीरो इहदे विच काफ़ी ज़्यादा हम नुकसान होना आ यूके दे वास्ते भी, क्योंकि जिहड़े बॉर्डर बंद करन दा मतलब यह है बई ना तो बंदे फ्रांस तो जाणगे हुण ना बंदे आउणगे, ते हज़ारां ही लोग जिहड़े प्लैन करके बैठे सी होलीडेज़ अपनियां कोई यूके वास्ते कोई यूके तो फ्रांस के वास्ते, उन्होंने जोड़े प्लैन से पानी जोड़ा फेर दिता है। इस तो बाद हूँ यूके दे विच भी हालात खराब आ, यूके दे विच होटल जोड़े आ जां थिएटर जां सिनेमा जोड़े आ उन्होंने जिहड़ियां फिल्मां वगैरह लगनियां सी सारियां कैंसल हो रही, लगातार कैंसल करी जा रहे हैं। तो जी उत्थे दी राणी है एलिजाबैथ उन्होंने जोड़ा एक बड़ा कोला सेरेमनी करते होंगे डिनर करते होंगे क्रिसमस तो पहला उन्होंने जोड़ा मना कर दिता है वो काम हुण नहीं करनगे। तो उन्होंने कहा भी इस वक्त रिस्क जो साड़ी कंट्री में काफ़ी ज़्यादा फैल गया काफ़ी ज़्यादा बढ़ गया है, जिदे करके असं नहीं चाहते भी बंदे साढ़े बीमार हो, असी फैसले जोड़े नहीं करने कोई भी। इस तो बाद गल करते हैं जेकर यह यूके की ही गल करिए, अज 88,000 तो वध जो केस इतने आया तो इन्हों जो 10,000 केस ओमीक्रॉन का कन्फर्म हो चुका है, पर जे जेकर ऑफिशियल गल करिए 10,000 आ, पर कह रहे हैं भी जरा प्रैक्टिकली जेकर गल करिए 10,000 तो केस जो डबल आ ओमीक्रॉन के ऑलरेडी आ चुके हैं यूके। तो इसे देखते हुए फ्रांस ने जोड़े बॉर्डर बंद किए, फ्रांस के फिलहाल हले 250 केस है नवे वेरियंट के ओमीक्रॉन के, तो वो नहीं चाहते भी असी होर वधाया जाए। तो बोरिस जॉनसन का यह बयान आया, वह कह रहे भी हालात साढ़े जोड़े खराब आ, तो उन्होंने एक जी वार्निंग भी दी है लोगों को भी जो नताले के फैसटिवल करने हैं तुम, हले फिलहाल उन्होंने रोक नहीं लगाई हैगी ये उत्ते, पर आने वाले समय में जी जेकर इस तरह केस आते रहे तो एक दो दिन उन्होंने रोक जी ऑल ओवर जी लगा दी जानी है दोबारा फिर तो। इस तो बाद गल करते हैं एक होर अपडेट की, अगली खबर की गल करिए मिलान दे विच एक मेट्रो दे विच अज एक 25 साल का लड़का सी जिन्हों की हार्ट अटैक आ गया मिलान दे विच जिस वक्त वो ट्रेन च सी, ते उस दे ट्रेन दे विच एक जिहड़ी इनफर्मेरिया सी एक नर्स सीगी है तो वह ट्यूरिस्ट सी घूमन आई सी इटली दे विच, पर जदों उन्हें देखिया भी मुंडे नूं जिहड़ा हार्ट अटैक आया
ਤੇ ਉਹਨੇ ਉਸੇ ਵਕਤ ਉਹਨੂੰ ਜਿਹੜਾ ਬਚਾਉਣ ਦੀ ਆਪਣੀ ਪੂਰੀ ਜਿਹੜੀ ਹੈ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਸ ਮੁੰਡੇ ਦੀ ਜਿਹੜੀ ਸੀ ਜਾਨ ਇਹਨੇ ਬਚਾ ਲਈ। ਅਤੇ ਇਹ ਜਿਹੜੇ ਆਪਣੀ ਇਨਫਰਮੇਰੀਅਸ ਸੀਗੇ ਜੀ, 31 ਸਾਲ ਦੀ ਉਹਦੀ ਉਮਰ ਸੀਗੀ, ਅਤੇ ਡਾਕਟਰ ਜਿਹੜੀ ਹੈ ਡਾਕਟਰ ਆਪਣੀ ਪੜ੍ਹਾਈ ਅੱਗੇ ਜਾਰੀ ਕਰ ਰਹੇ ਆ, ਅਤੇ ਫਿਲਪਾਇਨ ਦਾ ਇਹਨਾਂ ਦਾ ਓਰੀਜਨ ਸੀ। ਅਤੇ ਇਸ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਇਹਨਾਂ ਨੂੰ ਜਿਹੜਾ ਆ ਇਹਨਾਂ ਦੀ ਤਾਰੀਫ ਕੀਤੀ ਗਈ ਆ। ਅਤੇ ਸ਼ਾਇਦ ਜੇਕਰ ਅੱਜ ਇਹ ਉਹ ਟ੍ਰੇਨ ਦੇ ਵਿੱਚ ਨਾ ਹੁੰਦੇ ਮੈਟਰੋ ਦੇ ਵਿੱਚ, ਅਤੇ ਉਹ ਸ਼ਾਇਦ ਮੁੰਡੇ ਦੀ ਉੱਥੇ ਮੌਤ ਹੋ ਜਾਂਦੀ ਜੇਕਰ ਉਹ ਟਾਈਮ ਸਿਰ ਇਹ ਹੈਲਪ ਨਾ ਕਰਦੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਹੋਰ ਘਟਨਾ ਦੀ ਜਿਹੜੀ ਕਿ ਅੱਜ ਇਟਲੀ ਦੇ ਵਿੱਚ ਵਾਪਰੀ ਆ। ਇਟਲੀ ਦੇ ਵਿੱਚ ਜਿਹੜੀ ਜੇਲ੍ਹ ਹੁੰਦੀ ਆ, ਜਿਹੜੀ ਕਜ਼ੈਰਮਾ ਹੁੰਦੀ ਆ, ਇਹਦੇ ਵਿੱਚ ਅੱਜ ਜਿਹੜੀ ਅੱਗ ਲੱਗੀ ਆ। ਰੋਮਾ ਦੇ ਵਿੱਚ ਜਿਹੜੀ ਸਾਲਵੋ ਦਾ ਕੁਇਸਤੋ ਜ਼ੋਨਾ ਤੌਰ ਦੀ ਕੁਈਨ ਤੋਂ ਰੋਮਾ ਜਿਹੜਾ ਇਲਾਕਾ ਪੈਂਦਾ ਆ, ਇਹਦੇ ਵਿੱਚ ਇਹ ਜੇਲ੍ਹ ਸੀਗੀ, ਅਤੇ ਅਚਾਨਕ ਹੀ ਇਹਦੇ ਅੰਦਰ ਜਿਹੜੀ ਆ ਅੱਗ ਲੱਗੀ ਆ, ਜਿਹਦੇ ਕਰਕੇ ਅੱਗ ਕਾਫੀ ਸਪੀਡ ਦੇ ਨਾਲ ਇਹ ਵਧੀ ਆ। ਇਹਦੇ ਵਿੱਚ ਇੱਕ ਕਾਰਮਰੀ ਦਾ ਔਫਿਸਰ ਸੀ ਜਿਹੜਾ ਕਿ ਸੱਟਾਂ ਲੱਗੀਆਂ ਉਹਨਾਂ ਦੇ, ਕਿਉਂਕਿ ਉਹਨਾਂ ਦੀ ਇਸ ਵਕਤ ਜਿਸ ਵਕਤ ਇਹ ਅੱਗ ਲੱਗੀ ਆ, ਅਤੇ ਉਹਨਾਂ ਨੇ ਆਪਣੀ ਉੱਤੋਂ ਛਾਲ ਮਾਰ ਕੇ ਜਿਹੜੀ ਜਾਨ ਬਚਾਈ ਆ ਅੰਦਰੋਂ, ਅਤੇ ਫਿਲਹਾਲ ਉਹਨੂੰ ਹੋਸਪਿਟਲ ਐਡਮਿਟ ਕੀਤਾ ਗਿਆ, ਅਤੇ ਫਿਲਹਾਲ ਹਾਲਾਤ ਜਿਹੜੇ ਉਹਦੇ ਠੀਕ ਆ। ਇਸ ਤੋਂ ਬਾਅਦ ਗੱਲ ਕਰੀਏ ਇੱਕ ਹੋਰ ਘਟਨਾ ਦੀ। ਇੱਕ ਐਕਸੀਡੈਂਟ ਹੋਇਆ ਅੱਜ ਪੀਜ਼ਾ ਦੇ ਵਿੱਚ, ਜਿਹਦੇ ਵਿੱਚ ਇਹ ਐਕਸੀਡੈਂਟ ਜਿਹੜਾ ਜੀ ਦੋ ਗੱਡੀਆਂ ਦੇ ਵਿੱਚ, ਅਤੇ ਇੱਕ ਫੁਰਗੋਨਾ ਸੀ ਜਿਹਦੇ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਬੱਚਿਆਂ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਆ, ਅਤੇ ਉਹਨਾਂ ਦੀ ਜਿਹੜੀ ਮਾਂ ਸੀ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਹੋਰ ਅੱਜ ਜਿਹੜੀ ਇੱਕ ਘਟਨਾ ਵਾਪਰੀ ਆ ਇਟਲੀ ਦੇ ਵਿੱਚ। ਇੱਕ ਫਾਰਮਾਸਿਸਟ ਆ, ਪਾਤਰੀਸੀਆ ਸੀਲੀ ਪਿਰਾਨ ਦੀ ਨਾਮ ਹੈ ਉਹਨਾਂ ਦਾ, ਅਤੇ ਇਹ ਜਿਹੜਾ ਜੀ ਤ੍ਰਿਵੀਲੀਓ ਦਾ ਕੋਈ ਇਲਾਕਾ ਜਿਹਦੇ ਵਿੱਚ ਇਹਨਾਂ ਦੀ ਜਿਹੜੀ ਉਹ ਦੁਕਾਨ ਹੈ ਆਪਣੀ ਫਾਰਮੇਸੀ ਆ ਲੋਮਬਾਰਦੀਆ ਦੇ ਵਿੱਚ, ਅਤੇ ਉਸ ਇਲਾਕੇ ਦੇ ਵਿੱਚ ਇਹ ਕਾਫੀ ਜ਼ਿਆਦਾ ਮਸ਼ਹੂਰ ਵੀ ਆ। ਅਤੇ ਇਹਨਾਂ ਨੂੰ ਜਿਹੜਾ ਜੀ ਅੱਜ ਜੁਰਮਾਨਾ ਕੀਤਾ ਗਿਆ। ਜੁਰਮਾਨਾ ਇਹਨਾਂ ਨੂੰ ਕਿਉਂ ਕੀਤਾ ਗਿਆ? ਇਹਨਾਂ ਨੇ ਅੱਜ ਆਪਣੀ ਜਿਹੜੀ ਆ ਤੀਜੀ ਡੋਜ਼ ਲਗਵਾਈ ਆ, 63 ਡੋਜ਼ ਹੈ, ਅਤੇ ਤੀਜੀ ਡੋਜ਼ ਲਗਵਾ ਕੇ ਹੀ ਇਹ ਆਪਣਾ ਜਿਹੜਾ ਕੋਲਤ ਸਿਉਣ ਸੀਗਾ ਇੱਕ ਬਾਰ ਦੇ ਵਿੱਚ ਕਰਨ ਚਲੇ ਗਏ, ਯਾਨੀ ਕਿ ਆਪਣਾ ਰੋਟੀ ਪਾਣੀ ਖਾਣ ਇੱਕ ਬਾਰ ਦੇ ਵਿੱਚ ਖਾਣ ਚਲੇ ਗਏ। ਅਤੇ ਜਿਸ ਵਕਤ ਇਹ ਬਾਰ ਦੇ ਵਿੱਚ ਗਏ ਆ, ਉਸ ਵਕਤ ਨਾਲ ਜਿਹੜਾ ਪੁਰਾਣਾ ਗ੍ਰੀਨ ਪਾਸ ਸੀਗਾ ਉਹ ਜਿਹੜਾ ਆ ਸਕਾਦੇ ਹੋ ਗਿਆ, ਯਾਨੀ ਕਿ ਉਹ ਖਤਮ ਹੋ ਗਿਆ ਜਿਹੜਾ ਸੈਕਿੰਡ 'ਤੇ ਇਹਨਾਂ ਨੂੰ ਗ੍ਰੀਨ ਪਾਸ ਮਿਲਿਆ ਸੈਕਿੰਡ ਡੋਜ਼ ਤੋਂ ਬਾਅਦ। ਅਤੇ ਜਿਹੜਾ ਨਵਾਂ ਸੀਗਾ ਉਹ ਹਾਲੇ ਤੱਕ ਇਹਨਾਂ ਨੂੰ ਮਿਲਿਆ ਨਹੀਂ ਸੀਗਾ, ਅਤੇ ਉਸੇ ਵਕਤ ਤੋਂ ਜਿਹੜਾ ਬਾਰ ਸੀ ਉੱਥੇ ਛਾਪਾ ਪੈ ਗਿਆ ਪੁਲਿਸ ਦਾ। ਅਤੇ ਜਦੋਂ ਏਜੰਟਾਂ ਨੇ ਕੰਟਰੋਲ ਕੀਤਾ ਤਾਂ ਇਹਨਾਂ ਦੇ ਕੋਲ ਨਵਾਂ ਗ੍ਰੀਨ ਪਾਸ ਹੈ ਹੀ ਨਹੀਂ ਸੀ, ਜਿਹੜਾ ਪੁਰਾਣਾ ਗ੍ਰੀਨ ਪਾਸ ਸੀ ਉਹ ਐਕਸਪਾਇਰ ਹੋਇਆ ਸੀ, ਜਿੱਥੇ ਇਹਨਾਂ ਨੂੰ ਖੜ੍ਹੇ ਪੈਰ 400 ਯੂਰੋ ਦਾ ਜੁਰਮਾਨਾ ਕਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਇੰਟਰਵਿਊ ਦੇ ਵਿੱਚ ਵੀ ਜਿਹੜਾ ਕੰਮ ਹੈ ਬਹੁਤ ਖਰਾਬ ਹੋਇਆ, ਮੇਰੇ ਬਹੁਤ ਮਾੜੀ ਘਟਨਾ ਵਾਪਰੀ ਹੈ, ਕਿਉਂਕਿ ਜੁਰਮਾਨਾ ਜਿਹੜਾ ਮੈਨੂੰ ਹੋਇਆ, ਕਿਉਂਕਿ ਜੇਕਰ ਮੈਂ ਆਪਣੀ ਵੈਕਸੀਨ ਲਗਵਾਉਣ ਨੂੰ ਇੰਨੀ ਜ਼ਿਆਦਾ ਕਾਹਲੀ ਨਾ ਪੈਂਦੀ ਤਾਂ ਮੇਰਾ ਜਿਹੜਾ ਵੈਕਸੀਨ ਸੀਗਾ ਮੇਰਾ ਗ੍ਰੀਨ ਪਾਸ ਹਲੇ ਮਾਰਚ 2022 ਤੱਕ ਚੱਲਣਾ ਸੀ, ਜਿਹਦੇ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਪਰ ਮੈਂ ਬਹੁਤ ਕਾਹਲੀ ਕਰ ਗਈ ਵੈਕਸੀਨ ਲਗਵਾਉਣ ਦੇ ਵਿੱਚ, ਅਤੇ ਇਸ ਗੱਲ ਦਾ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਨਵਾਂ ਜਿਹੜਾ ਗ੍ਰੀਨ ਪਾਸ ਵੀ ਆਉਣਾ ਸੀ ਅਤੇ ਪੁਰਾਣਾ ਖਤਮ ਹੋ ਜਾਣਾ ਸੀ। ਸੋ ਵੀਰੋ, ਤੁਸੀਂ ਵੀ ਸਾਰਿਆਂ ਤੀਜੀ ਡੋਜ਼ ਲਗਵਾਉਣੀ ਆ, ਹੁਣ ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਤੀਜੀ ਡੋਜ਼ ਲਗਵਾਉਣ ਤੋਂ ਬਾਅਦ ਤੁਹਾਨੂੰ ਨਵਾਂ ਗ੍ਰੀਨ ਪਾਸ ਆਉਣਾ ਆ, ਪੁਰਾਣਾ ਜਿਹੜਾ ਗ੍ਰੀਨ ਪਾਸ ਸਾਡੇ ਫੋਨਾਂ ਦੇ ਵਿੱਚ ਆ ਉਹ ਅਨਵੈਲਿਡ ਹੋ ਜਾਣਾ। ਸੋ ਤੁਸੀਂ ਇਹ ਸੋਚ ਕੇ ਬਿਲਕੁਲ ਨਾ ਚਲੇ ਜਾਇਓ ਕਿਸੇ ਬਾਰ ਦੇ ਵਿੱਚ ਵੀ ਮੈਂ ਤੀਜੀ ਡੋਜ਼ ਲਗਵਾਈ ਹੈ, ਮੈਨੂੰ ਜੁਰਮਾਨਾ ਨਹੀਂ ਹੋਣਾ। ਜੁਰਮਾਨਾ ਤੁਹਾਨੂੰ ਗ੍ਰੀਨ ਪਾਸ ਦੇ ਦਿਖਾਉਣ ਤੋਂ ਬਾਅਦ ਨਹੀਂ ਹੋਣਾ, ਜੇ ਤੁਸੀਂ ਵੈਕਸੀਨ ਲਗਵਾਓਗੇ ਤੁਸੀਂ ਫਿਰ ਤੁਹਾਨੂੰ ਜੁਰਮਾਨਾ ਹੋ ਸਕਦਾ, ਕਿਉਂਕਿ ਤੁਹਾਡਾ ਗ੍ਰੀਨ ਪਾਸ ਜੇ ਨਾ ਹੋਵੇ ਕੋਲ। ਵੈਕਸੀਨ ਦੇ ਨਾਲ ਵੀਰੋ ਕੋਈ ਮਤਲਬ ਨਹੀਂ ਹੈਗਾ, ਜਿਹੜਾ ਗ੍ਰੀਨ ਪਾਸ ਆ ਉਹ ਮੇਨ ਚੀਜ਼ ਆ, ਤੁਹਾਡੇ ਕੋਲ ਗ੍ਰੀਨ ਪਾਸ ਹੋਣਾ ਜ਼ਰੂਰੀ। ਤੁਸੀਂ ਫਾਰਮੇਸੀ ਜਾਂ ਕਿਸੇ ਹੋਰ ਵੈਕਸ ਜਾਂ ਹੱਬ ਦੇ ਵਿੱਚ ਜਾਣਾ ਜਾਂ ਕਿਤੇ ਵੀ ਤੁਸੀਂ ਬਾਰ ਵਗੈਰਾ ਵਿੱਚ ਜਾਣਾ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਲੀਬੀਆ ਦੇ ਵਿੱਚ ਇੱਕ ਘਟਨਾ ਵਾਪਰੀ ਅੱਜ। ਬੇਸਿਕਲੀ ਲੀਬੀਆ ਦੇ ਵਿੱਚ ਉੱਥੇ ਦੇ ਪ੍ਰੀਮੀਅਰ ਆ ਉਹਨਾਂ ਦਾ ਜਿਹੜਾ ਆਫਿਸ ਆ ਉਹਨਾਂ ਨੂੰ ਅੱਜ ਜਿਹੜਾ ਘੇਰਾਬੰਦੀ ਕਰ ਲਈ ਗਈ। ਇਹ ਜਿਹੜੀ ਘੇਰਾਬੰਦੀ ਕੀਤੀ ਹੈ ਇਹ ਮਿਲਟਰੀ ਦੇ ਹੀ ਕੁਝ ਲੋਕਾਂ ਨੇ ਜਿਹੜੀ ਇਹ ਕੀਤੀ ਆ। ਲੀਬੀਆ ਦੇ ਵਿੱਚ ਇਸ ਵਕਤ ਪਾਵਰ ਨੂੰ ਲੈ ਕੇ ਕਾਫੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਆ, ਅਤੇ ਜਿਹੜੇ ਦੋ ਜੁੱਟ ਜਿਹੜੇ ਆ ਬਣੇ ਹੋਏ ਆ, ਅਤੇ ਮਿਲਟਰੀ ਵੀ ਜਿਹੜੀ ਆਪਸ ਦੇ ਵਿੱਚ ਡਿਵਾਈਡ ਹੋਈ ਆ। ਅਤੇ ਇੱਕ ਜਿਹੜਾ ਹਿੱਸਾ ਸੀ ਉਹਨਾਂ ਨੇ ਇਹਨਾਂ ਦੇ ਜਿਹੜਾ ਆ ਤ੍ਰਿਪੋਲੀ ਦੇ ਵਿੱਚ ਜਾ ਕੇ ਜਿਹੜਾ ਇਹਨਾਂ ਦਾ ਆਫਿਸ ਸੀਗਾ ਉਹਨੂੰ ਘੇਰਾਬੰਦੀ ਕਰ ਲਈ। ਇਸ ਤੋਂ ਬਾਅਦ ਗੱਲ ਕਰੀਏ ਜਿਹੜੀਆਂ ਵੈਕਸੀਨਸ ਦੀਆਂ ਬੜੀਆਂ ਕੰਪਨੀਆਂ ਆ, ਫਾਈਜ਼ਰ ਅਤੇ ਮੋਡਰਨਾ, ਇਹਨਾਂ ਦੇ ਇੱਕ ਡਾਟਾ ਦੇ ਵਿੱਚ ਪਤਾ ਲੱਗਾ ਆ 2021 ਦੇ ਵਿੱਚ ਜਿਹੜੀ ਮੋਡਰਨਾ ਕੰਪਨੀ ਆ ਇਹਨੇ ਤਕਰੀਬਨ $18 ਬਿਲੀਅਨ ਦਾ ਜਿਹੜਾ ਬਿਜ਼ਨਸ ਕੀਤਾ ਆ ਟੋਟਲ ਆਪਣੇ ਵੈਕਸੀਨ ਵੇਚ ਕੇ। ਅਤੇ ਜਿਹੜੀ ਫਾਈਜ਼ਰ ਕੰਪਨੀ ਆ ਇਹਨਾਂ ਨੇ ਤਕਰੀਬਨ $38 ਬਿਲੀਅਨ ਦਾ ਬਿਜ਼ਨਸ ਕੀਤਾ 2021 ਦੇ ਵਿੱਚ, ਜਿਹੜਾ ਕਿ ਕਾਫੀ ਜ਼ਿਆਦਾ ਆ। ਤਕਰੀਬਨ ਇਹ 1000 ਲੱਖਾਂ ਕਰੋੜ ਦਾ ਜਿਹੜਾ ਬਿਜ਼ਨਸ ਇਹਨਾਂ ਨੇ ਇੱਕ ਸਾਲ ਦੇ ਵਿੱਚ ਜਿਹੜਾ ਪੈਸਾ ਕਮਾਇਆ ਵੈਕਸੀਨ ਤੋਂ। ਇਸ ਤੋਂ ਬਾਅਦ ਗੱਲ ਕਰਦੇ ਏਮਾ ਦੀ ਜਿਹੜੀ ਇੱਕ ਏਜੰਸੀ ਹੈ ਯੂਰਪ ਦੀ, ਇਹਨਾਂ ਨੇ ਇੱਕ ਦੋ ਨਵੀਆਂ ਦਵਾਈਆਂ ਜਿਹੜੀਆਂ ਹੈ ਜੀ ਐਂਟੀ ਕੋਵਿਡ ਦੀਆਂ ਉਹਨਾਂ ਨੂੰ ਜਿਹੜੀ ਆ ਆਥੋਰਾਈਜ਼ੇਸ਼ਨ ਦੇ ਦਿੱਤੀ ਆ, ਆਥੋਰਾਈਜ਼ ਕਰ ਦਿੱਤੀਆਂ ਗਈਆਂ। ਇਹਨਾਂ ਵਿੱਚੋਂ ਇੱਕ ਦਾ ਨਾਮ ਹੈਗਾ ਹੈ ਜੀ ਕਾਈਨੀਰੈਟ, ਅਤੇ ਦੂਜੇ ਦਾ ਨਾਮ ਹੈਗਾ ਐਕਸੂਵੂਡੀ। ਇਹ ਜਿਹੜੀਆਂ ਦੋ ਦਵਾਈਆਂ ਆ ਜਿਹੜੀਆਂ ਕਿ ਟ੍ਰੀਟਮੈਂਟ ਜਿਹੜਾ ਆ ਇਹਦੇ ਨਾਲ ਕੀਤਾ ਜਾਊਗਾ ਕੋਵਿਡ ਦਾ। ਇਸ ਤੋਂ ਬਾਅਦ ਗੱਲ ਕਰੀਏ ਮਾਰੀਓ ਦਰਾਗੀ ਜੀ ਦਾ ਇੱਕ ਨਵਾਂ ਬਿਆਨ ਆਇਆ ਅੱਜ, ਜਿਹਦੇ ਵਿੱਚ ਉਹਨੇ ਦੱਸਿਆ ਵੀ ਇਟਲੀ ਵਿੱਚ ਹਾਲੇ ਤੱਕ ਤਕਰੀਬਨ ਟੋਟਲ ਸਾਡੇ 1 ਲੱਖ
ਉਹ 9% ਤੱਕ ਜਿਹੜਾ ਆ ਥੱਲੇ ਡਿੱਗਿਆ ਆ। ਪਰ ਉਹਨਾਂ ਨੇ ਇਹ ਵੀ ਦੱਸਿਆ, ਉਹਨਾਂ ਨੇ ਕਿਹਾ ਵੀ ਸਾਡੇ ਤਕਰੀਬਨ 83% ਤੋਂ ਲੈ ਕੇ 85% ਤੱਕ ਲੋਕਾਂ ਨੇ ਆਪਣਾ ਵੈਕਸੀਨ ਜਿਹੜਾ ਸਾਈਕਲ ਹੈ ਜੋ ਕੰਪਲੀਟ ਕਰ ਲਿਆ, ਜਿਹੜਾ ਕਿ ਕਾਫੀ ਵੱਡਾ ਨੰਬਰ ਆ। ਅਤੇ ਨਾਲ ਇੱਕ ਉਹਨਾਂ ਨੇ ਖੁਸ਼ਖਬਰੀ ਵੀ ਦੱਸੀ, ਉਹਨਾਂ ਨੇ ਇਹ ਵੀ ਦੱਸਿਆ ਵੀ ਫਿਲਹਾਲ ਇਟਲੀ ਦੇ ਵਿੱਚ ਜਿਹੜਾ ਓਮੀਕ੍ਰੋਨ ਵੈਰੀਅੰਟ ਆ ਇਹ ਹਾਲੇ ਇੰਨਾ ਜ਼ਿਆਦਾ ਫੈਲਿਆ ਨਹੀਂ ਹੈਗਾ, ਅਸੀਂ ਇਹਨੂੰ ਰੋਕ ਸਕਦੇ ਹਾਂ ਫੈਲਣ ਤੋਂ ਜੇਕਰ ਅਸੀਂ ਸਾਰੀ ਸਾਵਧਾਨੀ ਵਰਤੀਏ, ਅਤੇ ਸਾਡੀ ਕੰਟਰੀ ਵਿੱਚ ਇਸ ਤੋਂ ਬਚਾਅ ਕਰ ਸਕਦੇ ਹਾਂ ਅਸੀਂ। ਅਤੇ ਇਸ ਤੋਂ ਬਾਅਦ ਇੱਕ ਹੋਰ ਅਪਡੇਟ ਆ ਰਹੀ ਹੈ ਲੁੰਬਾਰਦੀਆ ਤੋਂ। ਲੁੰਬਾਰਦੀਆ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਅੱਜ 16 ਤਰੀਕ ਹੈ ਵੀਰੋ, ਚੇਤਾ ਆ ਗਿਆ ਸਾਨੂੰ। 16 ਤਰੀਕ ਤੋਂ ਅੱਜ ਜਿਹੜੀ ਤੀਜੀ ਡੋਜ਼ ਆ ਤੁਸੀਂ ਆਪਣੀ ਲਗਵਾ ਸਕਦੇ ਹਾਂ, ਲੁੰਬਾਰਦੀਆ ਵਿੱਚ ਲੱਗਣੀ ਜਿਹੜੀ ਹੈ ਸਟਾਰਟ ਹੋ ਗਈ ਹੈ। ਅਤੇ ਬੱਚਿਆਂ ਦੇ ਜਿਹੜੇ ਖਾਸ ਕਰ ਜਿਹੜੇ ਬੱਚਿਆਂ ਦੇ ਤੁਸੀਂ ਅੱਜ ਤੋਂ ਬੁਕਿੰਗ ਜਿਹੜੀ ਆਪਣੀ ਕਰਾਈ ਜਾਂ ਨਹੀਂ ਕਰਾਈ ਤੁਸੀਂ ਕਰਾ ਲਈ ਹੋ, ਪਰ ਜਿਹੜੇ ਸਟਾਰਟ ਕਰ ਦਿੱਤੀ ਹੈ ਬੱਚਿਆਂ ਦੇ ਵੈਕਸੀਨ ਲੱਗਣੀ, ਕਿਉਂਕਿ ਅੱਜ ਪੂਰੇ ਜਿਹੜਾ ਨੈਸ਼ਨਲ ਲੈਵਲ ਇਟਲੀ ਦਾ ਸਾਰੇ ਪਾਸੇ ਹੀ 16 ਤਰੀਕ ਤੋਂ ਸਟਾਰਟ ਹੋਣੀ ਸੀ ਬੱਚਿਆਂ ਵਾਸਤੇ ਵੈਕਸੀਨ, ਜਿਨ੍ਹਾਂ ਦੀ ਉਮਰ 5 ਤੋਂ 11 ਸਾਲ ਆ। ਸੋ ਤੁਸੀਂ ਅੱਜ ਤੋਂ ਆਪਣੀ ਬੁਕਿੰਗ ਜ਼ਰੂਰ ਕਰਾ ਸਕਦੇ ਹਾਂ ਅਤੇ ਬੱਚਿਆਂ ਦੇ ਵੈਕਸੀਨ ਆਪਣੀ ਜ਼ਰੂਰ ਲਗਵਾਓ। ਅਤੇ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਸੀ ਲੁੰਬਾਰਦੀਆ ਦੇ ਵਿੱਚ, ਇੱਕ ਨਵੀਂ ਅਪਡੇਟ ਆਈ ਹੈ, ਜਿਹੜੇ ਜਿੰਨੇ ਵੀ ਸਕੂਲ ਹੈ ਲੁੰਬਾਰਦੀਆ ਦੇ ਵਿੱਚ ਉਹਨਾਂ ਵਿੱਚ ਤਕਰੀਬਨ 9,415 ਜਿਹੜਾ ਬੱਚਾ ਆ ਉਹਨਾਂ ਨੂੰ ਕੁਆਰੰਟਾਈਨ ਕੀਤਾ ਹੋਇਆ ਇਸ ਵਕਤ। ਅਤੇ ਜਿਹੜਾ ਬੱਚਾ ਆ ਇਹ ਸਾਰੇ ਉਮਰ ਦੇ ਬੱਚੇ ਆ, 19 ਸਾਲ, 20 ਸਾਲ, 18 ਸਾਲ, 7 ਸਾਲ, 8 ਸਾਲ, ਜਿੰਨੇ ਵੀ ਬੱਚੇ ਆਉਂਦੇ ਆ ਸਕੂਲਾਂ ਦੇ ਵਿੱਚ, ਸਾਰੇ ਹੀ ਬੱਚੇ ਜਿਹੜੇ ਆ ਬੱਚੇ ਇਸ ਵਕਤ ਪੋਜ਼ਿਟਿਵ ਹੋ ਰਹੇ ਆ ਹਰ ਕੇਟਾ ਦੇ। ਇਸ ਤੋਂ ਬਾਅਦ ਵੀਰੋ ਜਿਹੜੇ ਨਵੇਂ ਰੂਲ ਲਗਾਏ ਗਏ ਆ ਇਟਲੀ ਦੇ ਵਾਸਤੇ, ਜੇਕਰ ਤੁਸੀਂ ਟਰੈਵਲ ਕਰਨਾ ਹੋਏ ਇਹਨਾਂ ਦਿਨਾਂ ਦੇ ਵਿੱਚ, ਇਹ ਜ਼ਰੂਰੀ ਹੈ ਸੁਣ ਲਿਓ ਤੁਸੀਂ ਸਾਰੇ ਜਾਣੇ। ਇਹਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਵੀਰੋ ਵੀ 5 ਤੋਂ ਲੈ ਕੇ ਤੁਹਾਡੇ ਕੁਛ ਸਵਾਲਾਂ ਦੇ ਜਵਾਬ ਦੇ ਦਿੰਦੇ ਹਾਂ। ਜਿਨ੍ਹਾਂ ਦੀ ਉਮਰ ਬੱਚਿਆਂ ਦੀ 5 ਸਾਲ ਤੋਂ ਲੈ ਕੇ 11 ਸਾਲ ਦੇ ਵਿੱਚ ਆ, ਉਹਨਾਂ ਨੂੰ ਗ੍ਰੀਨ ਪਾਸ ਦੀ ਲੋੜ ਹੈ ਜਾਂ ਨਹੀਂ, ਇਹ ਸਵਾਲ ਪੁੱਛਿਆ ਜਾਂਦਾ। ਤੁਹਾਨੂੰ ਦੱਸ ਦਈਏ ਜਿਹੜਾ ਵੀ ਬੱਚੇ ਆ ਜੀ 5 ਤੋਂ ਲੈ ਕੇ 11 ਸਾਲ ਤੱਕ, ਜਿਨ੍ਹਾਂ ਦੇ ਵੀ ਵੈਕਸੀਨ ਲੱਗਾ ਹੋਵੇਗਾ ਉਹਨਾਂ ਨੂੰ ਗ੍ਰੀਨ ਪਾਸ ਜਿਹੜਾ ਮਿਲੇਗਾ, ਪਰ ਉਹਨਾਂ ਵਾਸਤੇ ਜ਼ਰੂਰੀ ਨਹੀਂ ਹੈਗਾ ਵੀ ਗ੍ਰੀਨ ਪਾਸ ਉਹਨਾਂ ਨੂੰ ਸ਼ੋਅ ਕਰਨਾ ਪਵੇ ਜਾਂ ਨਾ ਕਰਨਾ ਪਵੇ, 11 ਸਾਲ ਤੱਕ ਛੂਟ ਹੈ ਬੱਚਿਆਂ ਨੂੰ। ਅਤੇ ਜਿਹੜੇ 5 ਤੋਂ 11 ਸਾਲ ਦੇ ਬੱਚੇ ਆ ਸਾਰੇ ਪਾਸੇ ਹੀ ਐਂਟਰ ਕਰ ਸਕਦੇ ਆ। ਇਸ ਤੋਂ ਇਲਾਵਾ ਜਿਨ੍ਹਾਂ ਦੀ ਉਮਰ 12 ਸਾਲ ਤੋਂ ਲੈ ਕੇ 18 ਸਾਲ ਤੱਕ ਆਉਂਦੀ ਆ, ਇਹਨਾਂ ਬੱਚਿਆਂ ਦੇ ਵਾਸਤੇ ਜਿਹੜੇ ਰੂਲ ਜਿਹੜੇ ਆ 18 ਸਾਲ ਤੋਂ ਵੱਡੇ ਮੁੰਡੇ ਕੁੜੀਆਂ ਦੇ ਜਾਂ ਅਡਲਟ ਵਾਸਤੇ ਆ, ਉਹੀ ਜਿਹੜਾ ਰੂਲ ਆ ਇਹਨਾਂ ਦੇ ਵਾਸਤੇ ਆ, ਇਹਨਾਂ ਵਾਸਤੇ ਗ੍ਰੀਨ ਪਾਸ ਜ਼ਰੂਰੀ ਆ। ਇਸ ਤੋਂ ਇਲਾਵਾ ਤੁਸੀਂ ਇੱਕ ਗੱਲ ਜਿਹੜੀ ਮੰਨ ਕੇ ਚੱਲੋ ਜੀ, ਜਿਹੜੀ ਲੋਕਾਂ ਦੀ ਉਮਰ 12 ਸਾਲ ਤੋਂ ਲੈ ਕੇ ਜਿੰਨੇ ਵੀ ਬੰਦੇ ਆ ਉਹਨਾਂ ਵਾਸਤੇ ਗ੍ਰੀਨ ਪਾਸ ਜਿਹੜੀ ਲੋੜ ਪੈਣੀ ਇਟਲੀ ਦੇ ਵਿੱਚ, 11 ਸਾਲ ਤੋਂ ਥੱਲੇ ਵਾਲੇ ਲਈ ਲੋੜ ਨਹੀਂ ਗੀ। ਇਸ ਤੋਂ ਇਲਾਵਾ ਜਿਹੜਾ ਮੁੰਡੇ ਕੁੜੀਆਂ ਦੀ ਉਮਰ 12 ਤੋਂ 18 ਸਾਲ ਦੇ ਵਿੱਚ ਹੈ, ਜੇਕਰ ਉਹ ਬਾਹਰ ਜਾਂਦੇ ਆ ਇਟਲੀ ਤੋਂ ਅਤੇ ਜੇਕਰ ਉਹ ਵਾਪਸ ਆਉਂਦੇ ਇਟਲੀ ਦੇ ਵਿੱਚ, ਫਿਰ ਉਹਨਾਂ ਨੂੰ ਆਪਣਾ ਤੰਪੋਨੇ ਮੋਲੀਕੁਲਰ ਜਿਹੜਾ ਦਿਖਾਉਣਾ ਪੈਣਾ, ਟੈਸਟ ਨੈਗੇਟਿਵ ਉਹਨਾਂ ਦਾ ਹੋਣਾ ਚਾਹੀਦਾ। ਅਤੇ ਜੇਕਰ ਉਹਨਾਂ ਬੱਚਿਆਂ ਦੇ ਵੈਕਸੀਨ ਨਹੀਂ ਲੱਗਾ ਉਸ ਵਕਤ ਉਹਨੂੰ ਤੰਪੋਨੇ ਤਾਂ ਕਰਾਉਣਾ ਹੀ ਪੈਣਾ ਆ, ਜੇਕਰ ਉਹ ਯੂਰਪਨ ਯੂਨੀਅਨ ਤੋਂ ਵਾਪਸ ਆ ਰਹੇ ਕਿਸੇ ਵੀ ਕੰਟਰੀ ਤੋਂ ਅਤੇ ਟੈਸਟ ਜੇਕਰ ਨੈਗੇਟਿਵ ਆਉਂਦਾ ਆ ਉਹਨਾਂ ਦਾ, ਅਤੇ ਫਿਰ ਵੀ ਉਹਨਾਂ ਨੂੰ 5 ਦਿਨਾਂ ਵਾਸਤੇ ਜਿਹੜਾ ਆ ਕੁਆਰੰਟਾਈਨ ਹੋਣਾ ਪੈਣਾ ਆ। ਅਤੇ ਜੇਕਰ ਫੋਰ ਐਗਜ਼ਾਮਪਲ ਇੰਡੀਆ ਤੋਂ ਵਾਪਸ ਆ ਰਹੇ ਆ ਬੱਚੇ, ਅਤੇ ਉਹਨਾਂ ਨੂੰ 72 ਘੰਟੇ ਪਹਿਲਾਂ ਆਪਣਾ ਟੈਸਟ ਨੈਗੇਟਿਵ ਦਿਖਾਉਣਾ ਪੈਣਾ, ਅਤੇ ਉਸ ਤੋਂ ਬਾਅਦ 10 ਦਿਨਾਂ ਦਾ ਉਹਨਾਂ ਨੂੰ ਕੁਆਰੰਟਾਈਨ ਹੋਣਾ ਪੈਣਾ ਚਾਹੇ ਰਿਪੋਰਟ ਨੈਗੇਟਿਵ ਵੀ ਆਵੇ। ਇਸ ਤੋਂ ਇਲਾਵਾ ਜਿਹੜਾ PLF ਫੋਰਮ ਹੈ ਸਾਰਿਆਂ ਵਾਸਤੇ ਜ਼ਰੂਰੀ ਆ। ਅਤੇ ਜਿਹੜੇ ਰੂਲ 31 ਜਨਵਰੀ 2022 ਤੱਕ ਜਿਹੜੇ ਰੋਬਰਟੋ ਸਪਰਾਂਸਾਂ ਜਿਹੜੇ ਲਗਾਤੇ ਆ। ਸੋ ਬਾਕੀ ਵੀਰੋ ਇਹ ਸੀਗੀਆਂ ਜੀ ਪੂਰੀ ਇਨਫੋਰਮੇਸ਼ਨ ਜਿਹੜੀਆਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਲੀਆਂ। ਅਸੀਂ ਉਮੀਦ ਕਰ ਤੁਹਾਨੂੰ ਵੀਡੀਓ ਪਸੰਦ ਆਵੇਗੀ, ਜੇ ਪਸੰਦ ਆਏ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਜ਼ਰੂਰ ਕਰ ਲਿਓ। ਅੱਜ ਵਾਸਤੇ ਇੰਨੇ ਮਿਲਦੇ ਹਾਂ ਕੱਲ੍ਹ ਦੀ ਅਪਡੇਟ ਦੇ ਨਾਲ, ਨੈਕਸਟ ਅਪਡੇਟ ਤਦ ਲਈ ਸਭ ਦਾ ਧੰਨਵਾਦ ਜੀ।